ਮਜ਼ਾਕ ਬਣਾਇਆ ਗਿਆ ਇਹ ਹੋ ਨਹੀਂ ਸਕਦਾ ਨਹੀਂ ਅਸੀਂ ਪ੍ਰੂਫ ਦਿਖਾਵਾਂਗੇ ਪੋਸੀਬਲ ਹੀ ਨਹੀਂ ਹੈਗਾ ਬਾਣੀ ਸਿੰਧ ਨੂੰ ਗਾਣਾ ਇੱਦਾਂ ਗੱਲ ਹੋ ਗਈ ਦੋਗਲੇ ਬੰਦੇ ਵਾਲਾ ਸਾਹਬ ਹੋ ਗਿਆ ਰੋਕ ਨਹੀਂ ਸਕਦੇ ਕਿਸੇ ਨੂੰ ਹੈਨਾ ਮੈਨੂੰ ਨਹੀਂ ਅਸੀਂ ਜਿੰਨੇ ਵੀ ਫੈਨ ਅਸੀਂ ਉਹਨਾਂ ਨੂੰ ਪੁੱਠਾ ਨਹੀਂ ਬੋਲਣ ਦੇਣਾ ਉਹਨਾਂ ਮੂੰਹਾਂ ਉੱਤੇ ਲਾਹ ਦਾਂਗੇ ਜਿੰਦਰੇ ਜਿਹੜੇ ਵੇਖ ਵੇਖ ਰਹਿੰਦੇ ਮੈਨੂੰ ਹੱਸਦੇ ਆਪੇ ਰੱਬ ਹੀ ਕਰਾਉਂਦਾ ਆ ਤਰੱਕੀਆਂ ਲੋਕਾਂ ਦਾ ਕੀ ਲੋਕ ਰਹਿਣ ਮੱਚਦੇ ਸਮਝ ਸਕਦੇ ਵੀ ਰਿਪਲਾਈ ਸ਼ਨਾਜ ਕਰ ਦੇ ਨੂੰ ਠੋਕ ਕੇ ਦਿੱਤਾ ਸਤਿ ਸ਼੍ਰੀ ਅਕਾਲ ਦੋਸਤੋ ਮੈਂ ਤੁਹਾਡਾ ਆਪਣਾ ਹੋਸਟ ਮੋਹਿਤ ਅਤੇ ਜਿੰਨੇ ਵੀ ਦਰਸ਼ਕਾਂ ਨੇ ਸਾਨੂੰ ਕਮੈਂਟਾਂ ਦੇ ਵਿੱਚ ਮੋਟੀਵੇਟ ਕੀਤਾ ਅਤੇ ਜਿਨ੍ਹਾਂ ਨੇ ਵੀ ਸਾਨੂੰ ਪਿਆਰ ਕੀਤਾ ਉਹਨਾਂ ਨੂੰ ਪਿਆਰ ਭਰੀ ਸਲਾਮ ਅਤੇ ਆ ਸਾਡੇ ਨਾਲ ਗੈਸਟ ਮੌਜੂਦ ਨੇ ਬਾਣੀ ਸੰਧੂ ਜੀ ਅਤੇ ਜਿਨ੍ਹਾਂ ਨੇ ਘੱਟ ਸਮੇਂ ਦੇ ਵਿੱਚ ਬਹੁਤ ਵੱਡਾ ਨਾਮ ਬਣਾ ਲਿਆ ਕਹਿ ਲਓ ਵੀ ਵੱਡੇ ਬੰਦੇ ਨਾਲ ਕੰਮ ਕਰਨਾ ਇੱਕ ਬਹੁਤ ਵੱਡੀ ਗੱਲ ਹੈ ਅਤੇ ਅਮਨ ਦਾ ਸਵਾਗਤ ਕਰਦਾ ਮੈਂ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਜਿੰਨੇ ਵੀ ਸਾਰੇ ਜਣੇ ਇੱਥੇ ਦੇਸੀ ਤੜਕਾ ਦੇਖ ਰਹੇ ਆ ਸਾਰਿਆਂ ਨੂੰ ਇੱਕ ਵਾਰੀ ਫਿਰ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਬੁਲਾਉਂਦੀ ਹਾਂ ਜੀ ਅਤੇ ਮੈਮ ਕਰੀਅਰ ਦੀ ਸ਼ੁਰੂਆਤ ਇਸ ਲਾਈਨ ਦੇ ਵਿੱਚ ਕਿੰਨੇ ਟਾਈਮ ਤੋਂ ਸਰ ਪ੍ਰੋਫੈਸ਼ਨਲੀ ਤਾਂ ਮੈਨੂੰ ਹੋ ਗਏ 4-5 ਸਾਲ ਸਟਰਗਲ ਕਰਦੇ ਨੂੰ ਅਦਰਵਾਈਜ਼ ਮੈਂ 5th ਸਟੈਂਡਰਡ ਤੋਂ ਸਿੱਖ ਰਹੀ ਹਾਂ ਓਕੇ ਤੇ ਬਾਕੀ ਪੇਰੈਂਟਸ ਦਾ ਹੁੰਦਾ ਹੈ ਨਾ ਜਿੱਦਾਂ ਜਿੱਦਾਂ ਸਪੋਰਟ ਕਰਦੇ ਮੈਂ ਉਹੀ ਗੱਲ ਤੇ ਆਉਣਾ ਚਾਹੁੰਦਾ ਸੀ ਕਿ ਤੁਹਾਡੀ ਦੇਖੀ ਮੈਂ ਪੁਰਾਣੀ ਇੰਟਰਵਿਊਜ਼ ਦੇਖੀਆਂ ਵੀ ਉਹਦੇ ਵਿੱਚ ਤੁਸੀਂ ਕਿਹਾ ਵੀ ਮੈਨੂੰ ਪੇਰੈਂਟਸ ਦੀ ਬਿਲਕੁਲ ਸਪੋਰਟ ਨਹੀਂ ਸੀ ਹਾਂਜੀ ਵੀ ਉਹ ਸਾਡੇ ਦਰਸ਼ਕਾਂ ਦਾ ਗੱਲ ਬਸ ਐਕਚੁਅਲੀ ਗੱਲ ਇੱਦਾਂ ਹੈ ਕਿ ਤੁਹਾਨੂੰ ਪਤਾ ਹੀ ਪੇਰੈਂਟਸ ਨੂੰ ਹਰ ਇੱਕ ਨੂੰ ਹੁੰਦਾ ਕਿ ਹਰ ਬੱਚਾ ਅਕੈਡੈਮਿਕਸ ਵਿੱਚ ਗੁੱਡ ਹੋਣਾ ਚਾਹੀਦਾ ਜਾਂ ਸਟੱਡੀ ਵੱਲ ਜ਼ਿਆਦਾ ਫੋਕਸ ਰੱਖਦੇ ਆ ਸੋ ਮੈਂ ਵੀ ਇੱਦਾਂ ਇੰਜੀਨੀਅਰਿੰਗ ਕੀਤੀ ਆ ਤਾਂ ਉਹਨਾਂ ਨੂੰ ਇਹੀ ਸੀਗਾ ਕਿ ਨੋਨ ਮੈਡੀਕਲ ਸਟਰੀਮ ਤੋਂ ਜਾਵੇ ਅਤੇ ਦੇ ਡੋਂਟ ਲਾਈਕ ਕਿ ਮੈਂ ਸਿੰਗਿੰਗ ਵੱਲ ਜਾਵਾਂ ਐਂਡ ਆਲ ਬਟ ਮੇਰਾ ਸ਼ੌਂਕ ਸ਼ੁਰੂ ਤੋਂ ਰਿਹਾ ਹੈ ਸਿੰਗਿੰਗ ਦਾ ਅਤੇ ਪਰ ਮੈਂ ਨਾਲ ਦੀ ਨਾਲ ਸਿੱਖਦੀ ਰਹੀ ਹਾਂ ਐਜ਼ ਅ ਮਿਊਜ਼ਿਕ ਨੂੰ ਆਪਦਾ ਮਤਲਬ ਹੋਬੀ ਲੈ ਕੇ ਚੱਲੀ ਸੀਗੀ ਇਹ ਨਹੀਂ ਸੀ ਪਤਾ ਵੀ ਇੱਦਾਂ ਪੇਰੈਂਟਸ ਇੰਨੀ ਛੇਤੀ ਸਪੋਰਟ ਕਰਨਗੇ ਹੌਲੀ ਹੌਲੀ ਇੱਕ ਚੀਜ਼ ਹੁੰਦੀ ਆ ਨਾ ਅਗਰ ਤੁਸੀਂ ਟਾਰਗੇਟ ਬਣਾ ਲੈਂਦੇ ਹੋ ਸੈੱਟ ਕਰ ਲੈਂਦੇ ਹੋ ਅਤੇ ਜਦੋਂ ਤੁਸੀਂ ਉਸ ਮੁਕਾਮ 'ਤੇ ਪਹੁੰਚਣ ਲੱਗਦੇ ਆ ਤਾਂ ਪੇਰੈਂਟਸ ਓਬਵੀਅਸ ਜੀ ਗੱਲ ਆ ਤੁਹਾਨੂੰ ਮੋਟੀਵੇਟ ਕਰਨ ਲੱਗ ਜਾਂਦੇ ਆ ਅਤੇ ਮੈਮ ਜਦੋਂ ਸਿੰਗਿੰਗ ਲਾਈਨ ਦੇ ਵਿੱਚ ਚਲੋ ਇੱਕ ਤਾਂ ਸ਼ੌਂਕ ਸੀ ਨਾ ਅਤੇ ਫਿਰ ਜਦੋਂ ਹੁਣ ਪ੍ਰੋਫੈਸ਼ਨਲ ਲਾਈਨ ਦੇ ਵਿੱਚ ਆ ਗਏ ਤੇ ਫਿਰ ਸਪੋਰਟ ਕਿਹਨਾਂ ਦੀ ਰਹੀ ਸੀ ਇਹਨਾਂ ਨੇ ਤੁਹਾਨੂੰ ਐਕਚੁਅਲੀ ਮੈਂ ਵੀਡੀਓਜ਼ ਵਗੈਰਾ ਪੋਸਟ ਕਰਦੀ ਹੁੰਦੀ ਸੀਗੀ ਸਿਰਫ ਐਜ਼ ਅ ਹੌਬੀ ਹੈ ਨਾ ਕਿ ਠੀਕ ਆ ਦੈਟਸ ਇਟ ਤੇ ਮੈਨੂੰ ਜੱਸੀ ਲੋਕੇ ਵੀਰੇ ਨੇ ਅਪਰੋਚ ਕੀਤਾ ਸੀਗਾ ਤੇ ਫਿਰ ਮੈਂ ਉਹਨਾਂ ਦੀ ਟੀਮ ਨਾਲ ਹੀ ਪਿਛਲੇ 2-2.5 ਸਾਲ ਤੋਂ ਜੁੜੀ ਹੋਈ ਹਾਂ ਤੇ ਆਪਾਂ ਇਕੱਠੇ ਹੀ ਟੀਮ ਵਰਕ ਕਰ ਰਹੇ ਹਾਂ ਪ੍ਰੀਤ ਚਹਿਲ ਜੀ ਜੱਸੀ ਲੋਕਾ ਜੀ ਅਰਵਿੰਦਰ ਖੋਸਾ ਜੀ ਸੋ ਮੈਂ ਉਹਨਾਂ ਨਾਲ ਹੀ ਕੰਮ ਕਰ ਰਹੀ ਹਾਂ ਤੇ ਮੈਂ ਥੋੜ੍ਹਾ ਨਾ ਇੱਕ ਹੁਣ ਗਾਣਾ ਬਹੁਤ ਜ਼ਿਆਦਾ ਕਹਿ ਲਓ ਵੀ ਫੇਮਸ ਹੋਇਆ ਬਹੁਤ ਸਰੋਤੇ ਨੂੰ ਪਿਆਰ ਕਰ ਰਹੇ ਨੇ ਸਰਪੰਚੀ ਗਾਣਾ ਨਾ ਤੇ ਉਸ ਤੋਂ ਬਾਅਦ ਇੱਕ ਤੁਹਾਡਾ ਪਹਿਲਾ ਗਾਣਾ ਆਇਆ ਸੀ ਗੁੰਡੇ ਇੱਕ ਵਾਰੀ ਫੇਰ ਹੈ ਨਾ ਤੇ ਇੱਕ ਆਪਾਂ ਤੁਹਾਡੇ ਨਾਲ ਗੱਲ ਕਰਦੇ ਕਿਉਂਕਿ ਸਾਡੀ ਟੀਮ ਤੇ ਸਾਡੇ ਜਿੰਨੇ ਵੀ ਕਹਿ ਲਓ ਵੀ ਐਂਕਰ ਨੇ ਉਹ ਸਿੱਧੀ ਗੱਲਬਾਤ ਕਰਦਾ ਬਸ ਚੈਨਲ ਸਿੱਧਾ ਤੇ ਇੱਕ ਗੱਲ ਪੁੱਛਣੀ ਸੀ ਸ਼ਿਨਾਜ ਕੋਲ ਗਿਲਾਨ ਦਾ ਰਿਲੇਸ਼ਨ ਕਿਦਾਂ ਦਾ ਮੇਰਾ ਬਹੁਤ ਵਧੀਆ ਰਿਲੇਸ਼ਨ ਆ ਲਾਈਕ ਸਿਸਟਰ ਨੇਗੇ ਹੁਣ ਤੱਕ ਅਸੀਂ ਵਧੀਆ ਜਿੱਦਾਂ 2 ਸਾਲ ਹੋ ਗਏ ਮੈਨੂੰ ਜਸੀ ਵੀਰੇ ਉਹਨਾਂ ਨਾਲ ਬੋਲਣ ਲਿਆ ਨੂੰ ਤੇ ਉਦੋਂ ਤੱਕ ਉਦੋਂ ਤੋਂ ਲੈ ਕੇ ਹੁਣ ਤੱਕ ਮੇਰੇ ਨਾਲ ਵਧੀਆ ਹੀ ਨੇ ਉਹਨਾਂ ਨੇ ਮੈਨੂੰ ਸਪੋਰਟ ਹੀ ਕੀਤਾ ਇੰਡਸਟਰੀ ਦੇ ਵਿੱਚ ਪਰ ਕਹਿ ਲਓ ਨਾ ਵੀ ਸੋਸ਼ਲ ਮੀਡੀਆ ਦੇ ਵਿੱਚ ਕਹਿ ਲਓ ਇੱਕ ਬਣਿਆ ਹੋਇਆ ਹੈਸ਼ਟੈਗ ਬਣਾ ਹੋਇਆ ਬਾਣੀ ਸੰਧੂ ਵਰਸੇ ਸ਼ੈਨਾਜ ਕੋਲ ਗਿੱਲ ਤੇ ਤੁਹਾਨੂੰ ਮੈਂ ਦੱਸਦਾ ਵੀ ਉਹਨਾਂ ਨੇ ਸ਼ੈਨਾਜ ਕੋਲ ਗਿੱਲ ਨੇ ਸਨੈਪਚੈਟ ਇੱਕ ਸਨੈਪਚੈਟ ਤੇ ਵੀਡੀਓ ਪੋਸਟ ਕੀਤੀ ਤੇ ਉਹਦੇ ਵਿੱਚ ਮਤਲਬ ਤੁਹਾਡਾ ਮਜ਼ਾਕ ਬਣਾਇਆ ਗਿਆ ਇਹ ਹੋ ਨਹੀਂ ਸਕਦਾ ਨਹੀਂ ਅਸੀਂ ਪ੍ਰੂਫ ਦਿਖਾਵਾਂਗੇ ਪੋਸੀਬਲ ਹੀ ਨਹੀਂ ਹੈਗਾ ਬਿਕਾਜ਼ ਮੈਨੂੰ ਵਧੀਆ ਸਪੋਰਟ ਕਰਦੇ ਨੇ ਉਹ ਬਿਲਕੁਲ ਬਿਲਕੁਲ ਬੜੀ ਸਹੀ ਬਿਲੀਵ ਕਰਾ ਦਿੰਦੇ ਪੁੱਠਾ ਨਹੀਂ ਬੋਲਣ ਦੇਣਗੇ ਤੁਸੀਂ ਮੈਡਮ ਇਸ ਚੀਜ਼ ਬਾਰੇ ਕੀ ਵਿਚਾਰਦੇ ਹੋ ਤੁਹਾਨੂੰ ਬਲੀਵ ਹੋਗੇ ਜੇ ਹੁਣ ਸੁਣੀ ਆ ਤਾਂ ਆਵਾਜ਼ ਤਾਂ ਮੈਨੂੰ ਉਹਨਾਂ ਦੀ ਲੱਗਦੀ ਆ
ਬਟ ਮੇਰਾ ਤਾਂ ਹੁਣ ਤੱਕ ਉਹਨਾਂ ਨਾਲ ਵਧੀਆ ਰਿਲੇਸ਼ਨ ਹੀ ਰਿਹਾ ਪਰ ਮੈਂ ਬਹੁਤਾ ਜ਼ਿਆਦਾ ਨਹੀਂ ਬੋਲਦੀ ਹੁੰਦੀ ਜੇ ਕੋਈ ਵੀ ਕੁਛ ਕਹਿੰਦਾ ਇਹ ਤਾਂ ਗੱਲ ਹੋ ਗਈ ਦੋਗਲੇ ਬੰਦੇ ਵਾਲਾ ਹਿਸਾਬ ਹੋ ਗਿਆ ਬਿਲਕੁਲ ਬਿਲਕੁਲ ਅਤੇ ਇਹ ਤਾਂ ਮੈਡਮ ਅਸੀਂ ਹੁਣ ਗੱਲਬਾਤ ਘੁਮਾਤੀ ਹੈ ਨਾ ਤੁਸੀਂ ਹੁਣ ਸਿੱਧਾ ਦੱਸੋ ਵੀ ਹੁਣ ਰਿਪਲਾਈ ਕੀ ਲਿਖਿਆ ਉਹਨਾਂ ਵਾਸਤੇ ਗੱਲ ਇੱਥੇ ਮੁੱਕਦੀ ਹੈ ਜੀ ਮੈਂ ਕਦੇ ਕਿਸੇ ਲਈ ਮਾੜਾ ਨਹੀਂ ਬੋਲਦੀ ਹੈਗੀ ਜਿਹਨੇ ਜੋ ਕਹਿਣਾ ਆ ਉਹਨਾਂ ਨੂੰ ਜਿਵੇਂ ਠੀਕ ਲੱਗਾ ਆਪਦੀ ਆਪਦੀ ਸੋਚ ਹੁੰਦੀ ਆ ਉਹਨਾਂ ਨੇ ਕਹਿ ਦਿੱਤੀ ਬਸ ਮੈਂ ਅਕਸਰ ਸਟੇਜ 'ਤੇ ਦੋ ਲਾਈਨਾਂ ਗਾਉਂਦੀ ਹੁੰਦੀ ਹਾਂ ਬਸ ਉਹੀ ਦੋ ਲਾਈਨਾਂ ਗਾ ਕੇ ਸੁਣਾ ਸਕਦੀ ਹਾਂ ਉਹਨਾਂ ਮੂੰਹਾਂ ਉੱਤੇ ਲਾਹ ਦਾਂਗੇ ਜਿੰਦਰੇ ਜਿਹੜੇ ਵੇਖ ਵੇਖ ਰਹਿੰਦੇ ਮੈਨੂੰ ਹੱਸਦੇ ਆਪੇ ਰੱਬ ਹੀ ਕਰਾਉਂਦਾ ਆ ਤਰੱਕੀਆਂ ਲੋਕਾਂ ਦਾ ਕੀ ਲੋਕ ਰਹਿਣ ਮੱਚਦੇ ਇਹ ਲਾਈਨਾਂ ਮੈਂ ਅਕਸਰ ਗਾਉਣੀ ਹੁੰਦੀ ਹਾਂ ਸਟੇਜ ਦੇ ਉੱਤੇ ਅਤੇ ਮੈਨੂੰ ਕੁਛ ਕਹਿਣ ਦੀ ਆਈ ਥਿੰਕ ਲੋੜ ਨਹੀਂ ਹੈਗੀ ਆ ਜੀ ਜੀ ਬਿਲਕੁਲ ਬਿਲਕੁਲ ਅਤੇ ਮਤਲਬ ਹੁਣ ਸਮਝ ਸਕਦੇ ਹਾਂ ਵੀ ਰਿਪਲਾਈ ਸ਼ਨਾਜ ਕੌਰ ਗਿੱਲ ਨੂੰ ਠੋਕ ਕੇ ਦਿੱਤਾ ਨਹੀਂ ਇਹ ਕਿਸੇ ਨੂੰ ਰਿਪਲਾਈ ਨਹੀਂ ਹੈਗਾ ਜੇ ਮੇਰੀ ਤਾਂ ਪਰਸਨਲੀ ਇੱਕ ਹੀ ਸੋਚ ਆ ਜੇ ਕਿਸੇ ਨੇ ਕੁਛ ਤੁਹਾਡੇ ਲਈ ਗਲਤ ਕਹਿਤਾ ਤੇ ਆਪਾਂ ਐਵੇਂ ਫਿਰ ਆਪਦਾ ਵੀ ਮੂੰਹ ਗੰਦਾ ਕਰੀਏ ਉਹਦਾ ਕੀ ਫਾਇਦਾ ਹਨਾ ਕਿਉਂਕਿ ਜੇ ਉਹਨਾਂ ਨੂੰ ਮੇਰੇ ਤੋਂ ਪ੍ਰੋਬਲਮ ਸੀਗੀ ਜਾਂ ਕੁਛ ਪਰਸਨਲ ਰਿਲੇਸ਼ਨ ਉਹਨਾਂ ਨੂੰ ਲੱਗਦਾ ਇੱਦਾਂ ਦਾ ਸੀਗਾ ਪੈ ਜੋ ਕਿ ਹੈ ਨਹੀਂ ਐਕਚੁਅਲੀ ਵਿੱਚ ਤੇ ਤੁਸੀਂ ਆਪ ਸਿਆਣੇ ਆ ਉਹਨਾਂ ਨੇ ਮੇਰੇ ਨਾਲ ਗੁੰਡੇ ਵਿੱਚ ਫੀਚਰ ਕੀਤਾ ਗਾਣਾ ਸੁਣਿਆ ਜੇ ਉਹ ਕਹਿੰਦੇ ਆ ਮੈਂ ਉਹੀ ਕੰਮ ਕਰਦੀ ਹਾਂ ਜੋ ਮੇਰੇ ਦਿਲ ਨੂੰ ਸਕੂਨ ਦਿੰਦਾ ਜੋ ਮੈਨੂੰ ਵਧੀਆ ਲੱਗਦਾ ਜੇ ਉਹਨਾਂ ਨੂੰ ਸੀਗਾ ਕਿ ਕੁਛ ਮੇਰੇ ਨਾਲ ਪ੍ਰੋਬਲਮ ਆ ਤੇ ਕਿਸੇ ਨੇ ਧੱਕਾ ਨਹੀਂ ਸੀ ਕੀਤਾ ਉਹਨਾਂ ਨਾਲ ਹਨਾ ਤੇ ਉਹਨਾਂ ਨੇ ਗਾਣਾ ਪਹਿਲਾਂ ਸੁਣਿਆ ਸੀਗਾ ਉਹਨਾਂ ਨੇ ਫਿਰ ਫੀਚਰ ਕੀਤਾ ਮੇਰੇ ਗਾਣੇ ਵਿੱਚ ਔਰ ਈਵਨ ਜਦੋਂ ਮੇਰਾ ਪਹਿਲਾ ਗਾਣਾ ਆਇਆ ਫੌਜੀ ਦੀ ਬੰਦੂਕ ਮੈਨੂੰ ਬਹੁਤ ਜ਼ਿਆਦਾ ਪ੍ਰਮੋਟ ਕੀਤਾ ਇਨਫੈਕਟ ਮੈਨੂੰ ਕਾਲ ਕਰਕੇ ਵਧਾਈਆਂ ਵੀ ਦਿੱਤੀਆਂ ਬਹੁਤ ਐਪਰੀਸ਼ੀਏਟ ਵੀ ਕੀਤਾ ਹਾਂਜੀ ਸਨੈਪਚੈਟ ਤੇ ਵੀ ਬਹੁਤ ਵਧੀਆ ਕੀਤਾ ਇਹ ਤਾਂ ਗੱਲ ਉਹ ਹੋ ਗਈ ਵੀ ਜਦੋਂ ਬੰਦਾ ਸਟਰਗਲ ਕਰ ਰਿਹਾ ਹੁੰਦਾ ਤੇ ਤੁਸੀਂ ਉਹਦਾ ਹੱਥ ਫੜਦੇ ਹੋ ਪੌੜੀ ਚੜਾਓ ਤੇ ਜਦੋਂ ਕਹਿੰਦੇ ਆ ਨਾ ਪਰਮਾਤਮਾ ਉਹਨੂੰ ਉੱਤੇ ਲੈ ਕੇ ਜਾਂਦਾ ਤਰੱਕੀ ਦਿੰਦਾ ਤੇ ਤੁਸੀਂ ਥੱਲੋਂ ਪੌੜੀ ਖਿੱਚ ਲਓ ਇਹ ਤਾਂ ਦੋਗਲੇ ਬੰਦੇ ਵਾਲਾ ਸਾਫ ਹੋ ਗਿਆ ਹੇਟਰਸ ਦੀ ਲਾਈਨ ਵੀ ਲੰਬੀ ਹੁੰਦੀ ਹੈ ਹੇਟਰਸ ਦੀ ਲਾਈਨ ਐਗਜ਼ੈਕਟਲੀ ਤੇ ਮੈਡਮ ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ ਮੈਨੂੰ ਵੀ ਬਹੁਤ ਵਧੀਆ ਲੱਗਾ ਤੇ ਅੱਜ ਆ ਨਵੀਂ ਚੀਜ਼ ਸੁਣਨ ਨੂੰ ਮਿਲੀ ਬਿਲਕੁਲ ਬਿਲਕੁਲ ਕਿਉਂਕਿ ਸਾਡਾ ਚੈਨਲ ਹੀ ਮੈਡਮ ਇਸ ਚੀਜ਼ ਤੇ ਫੋਕਸ ਹੁੰਦਾ ਹੈ ਕਿਉਂਕਿ ਬੰਦੇ ਨਾਲ ਆਪਾਂ ਸਪਸ਼ਟ ਤੇ ਕਲੀਅਰ ਗੱਲ ਕਰੀ ਦੀ ਤੁਹਾਡੇ ਖਿਲਾਫ ਆ ਚੀਜ਼ਾਂ ਨਾ ਗੱਲ ਘੁਮਾਉਣ ਫਰਾਉਣ ਦਾ ਨਹੀਂ ਆਪਾਂ ਬਿਲਕੁਲ ਸਰ ਤੇ ਮੈਡਮ ਜੇ ਆਉਂਦੇ ਆਉਂਦੇ ਤੁਹਾਡੇ ਜਿਹੜਾ ਮੈਡਮ ਗਾਣਾ ਸਰਪੰਚ ਹੀ ਬਹੁਤ ਜ਼ਿਆਦਾ ਜਿਹਨੂੰ ਪਿਆਰ ਦੇ ਰਹੇ ਨੇ ਉਹਦੀਆਂ ਦੋ ਲੈਣਾ ਹੋ ਜਾਣ ਨੇ ਆਈਆਂ ਵਾਲੇ ਖੇਤ ਪਾ ਤੇ ਤਿੰਨ ਢੋਲ ਲਾਉਣ ਦੇ ਚੰਡੀਗੜ੍ਹ ਤੱਕ ਉਹਦੇ ਦਬਕੇ ਨੂੰ ਜਾਣ ਦੇ ਵੈਲੀ ਉਹਦੀ ਮੱਤ ਅੱਖ ਖੜੀ ਆ ਖੱਬੇ ਹੱਥ ਦੀ ਡਿਊਟੀ ਰਹਿੰਦੀ ਮੁੱਛ ਸੱਜੀ ਤੇ ਭਰੀ ਵੀਮ ਦੀ ਆ ਡੱਬੀ ਜੇਬ ਨੋਟਾਂ ਨਾਲ ਲੱਦੀ ਹਿੰਡ ਜੱਟ ਦੀ ਲਖੋਣਾ ਸਰਪੰਚ ਗੱਡੀ ਤੇ ਕਿਆ ਬਾਤ ਹੈ ਮੈਡਮ ਬਹੁਤ ਸੋਹਣੀ ਆਵਾਜ਼ ਆ ਵੀ ਹੁਣ ਪਤਾ ਲੱਗ ਗਿਆ ਹੋਣਾ ਲੋਕਾਂ ਨੂੰ ਵਾਕਈ ਬੰਦਾ ਵੀ ਕਹਿਣਾ ਉਹਨਾਂ ਨੇ ਕਿਹਾ ਨਾ ਵੀ ਜੇ ਮੈਂ ਬਾਣੀ ਸੰਧੂ ਨੂੰ ਗਾਉਣਾ ਨਹੀਂ ਆਉਂਦਾ ਵੀ ਹੁਣ ਦਰਸ਼ਕ ਲਾਈਵ ਸੁਣ ਸਕਦੇ ਆ ਵੀ ਨਾ ਕੋਈ ਆਟੋ ਟਿਊਨ ਨਾ ਕੁਛ ਵੀ ਵੋਕਲ ਦੇ ਵਿੱਚ ਵਾਕਈ ਦਮ ਹੈ ਤੇ ਮੈਡਮ ਬਹੁਤ ਬਹੁਤ ਧੰਨਵਾਦ ਥੈਂਕ ਯੂ ਸੋ ਮਚ